सत श्री अकाल जी, आप सब जी का स्वागत है तुहाडे अपने YouTube चैनल पॉजिटिव बाई पंजाब दे उत्ते। अज आपां करन जा रहे हां तुहाडा फेवरेट टॉपिक लैंड मेजरमेंट। काफी डिमांड आ रही सी कि हर एक वीडियो दे थल्ले कमेंट भी आ रहा सी कि सर लैंड मेजरमेंट करवा दो, जिन्हों आपां पंजाबी च कह सकते हां कि जमीन दी पैमाइश ते रिकॉर्ड करना। ठीक है, तो लैंड मेजरमेंट दे विच की है भी, वैसे तो यह टॉपिक आपां नूं जदों आपां पटवारी सिलेक्ट हो गए अपनी ट्रेनिंग होनी है उदों करवाया जाऊगा बहुत डिटेल दे विच, क्योंकि अपना जॉब प्रोफाइल है। तो अज आपां चलो फिर भी तकरीबन मैं एक कोशिश की है, क्योंकि जदों बच्चों की डिमांड होंगी है तो पूरी करनी पैंदी है। अज मैं एक कोशिश की है कि आपां लैंड मेजरमेंट दे विच किन्ने जिहड़े भी यूनिट यूज हुंदे है जां जिहड़े इंस्ट्रूमेंट यूज हुंदे है जां जिहड़े वर्ड यूज हुंदे है उहनां दा मीनिंग की है, तो की पॉसिबिलिटी है एग्जाम दे विच की चीज आ सकती है। तो चलो आप स्टार्ट करते हैं आज का सेशन। तो पर प्लीज वीडियो नू लाइक शेयर जरूर कर दियो, ठीक है, ते नाल ही जेडे बच्चे नवे ने चैनल नू सब्सक्राइब कर सकते हैं। चलो स्टार्ट करते हैं। सब तो पहला आप देखते हैं कि जेड़ा जमीन का रिकॉर्ड हैगा राजे, इहदा थोड़ा जिहा आप बैकग्राउंड वाल जाण दी कोशिश करते हैं। बैकग्राउंड च जावांगे, एक भूमिका आपां सामने लैके आवांगे, है ना। टॉपिक दे विच जदों आपां नूं इंट्रस्ट पैदा होगा आपां तां ही उस चीज़ नूं ज्यादा सौखे ढंग नाल समझ सकदे हां। जिहड़ा कहिंदा वी जिहड़ी जमीन दी पैमाइश होगी जिहनूं आपां रिकॉर्ड करना कह सकदे हां, उह काम बेसिकली कदों शुरू होया, अपना जिहड़ा बादशाह होया अकबर उस दे राज दे समें शुरू होया। ठीक है, जां आपां कह सकदे हां वी अकबर बादशाह हो गया ते इक दीवान टोडर मल जी हुंदे सीगे, उहनां दोवां दा योगदान है इस रिकॉर्ड दे विच कि जमीन नूं किवें आपां माप सकदे हां, किवें इहदा रिकॉर्ड रख सकदे हां। ठीक है, अगर आपां पुराने टाइम दी गल करिए, क्योंकि पहला की हुंदा सीगा जिहड़ी जमीन दी जिहड़ी मापन दी जिहड़ी प्रक्रिया सीगी राजे, उह रस्सी दे नाल कीती जांदी सीगी। सिंपल एक रस्सी हुंदी सीगी, उहदे नाल नाप लैंदे सीगे, क्योंकि पहला की हुंदा सीगा हरेक जिमीदार नूं अपनी जमीन दा की बनदा टैक्स देना पैंदा सीगा। उस टैक्स नूं पंजाबी च कह दिंदे आ मामला। ठीक है, ਤਾਂ ਟੈਕਸ ਦੇਣਾ ਪੈਂਦਾ ਸੀਗਾ, ਤਾਂ ਟੈਕਸ ਤਾਂ ਹੀ ਦਊਗਾ ਜੇ ਉਹਨੂੰ ਇੰਨਾ ਪਤਾ ਹੋਊਗਾ ਕਿ ਫਲਾਨਾ ਬੰਦਾ ਕਿੰਨੀ ਜ਼ਮੀਨ ਨੂੰ ਕਲਟੀਵੇਟ ਕਰ ਰਿਹਾ, ਫਲਾਨਾ ਕਿੰਨਾ ਕਰ ਰਿਹਾ। ਤਾਂ ਉਸ ਦੇ ਵਾਸਤੇ ਕੀ ਕਰਨੀ ਪੈਂਦੀ ਸੀਗੀ, ਜ਼ਮੀਨ ਮਾਪਣੀ ਪੈਂਦੀ ਸੀਗੀ। ਪਰ ਜੇ ਆਪਾਂ ਦੇਖੀਏ ਬੇਸਿਕਲੀ ਜਿਹੜਾ ਜ਼ਮੀਨ ਨੂੰ ਐਗਜ਼ੈਕਟਲੀ ਜਾਂ ਐਕੂਰੇਟ ਮਾਪਣ ਦਾ ਜਿਹੜਾ ਢੰਗ ਸਟਾਰਟ ਹੋਇਆ ਰਾਜੇ, ਉਹ ਅੰਗਰੇਜ਼ੀ ਹਕੂਮਤ ਦੇ ਸਮੇਂ ਸ਼ੁਰੂ ਹੋਇਆ। ਕਿਉਂਕਿ ਤੁਹਾਨੂੰ ਪਤਾ ਅੰਗਰੇਜ਼ ਬੜੇ ਚਲਾਕ ਸੀਗੇ, ਉਹ ਐ ਤਾਂ ਨਹੀਂ ਕਿ ਦੇਸੀ ਢੰਗ ਦੇ ਨਾਲ ਚਲੋ ਵੀ ਯਾਰ ਰੱਸੀ ਨਾਲ ਮਾਪ ਲਓ ਕਿੰਨਾ ਕੁ ਹੈਗਾ। ਉਹਨਾਂ ਨੇ ਤਾਂ ਇੱਕ ਇੱਕ ਪੈਸਾ ਜਿਹੜਾ ਹੈਗਾ ਆਪਣੇ, ਤੁਸੀਂ ਸੁਣਿਆ ਵੀ ਹੋਊਗਾ ਇੰਡੀਆ ਨੂੰ ਸੋਨੇ ਦੀ ਚਿੜੀ ਕਹਿੰਦੇ ਸੀਗੇ, ਉਹਨਾਂ ਦਾ ਮਕਸਦ ਹੀ ਕੀ ਸੀਗਾ ਇੰਡੀਆ ਨੂੰ ਲੁੱਟਣਾ। ਤਾਂ ਉਹਨਾਂ ਨੇ ਕੀ ਕੀਤਾ, ਇੱਕ ਢੰਗ ਕੱਢਿਆ, ਤੇਜ਼ ਸੀਗੇ, ਟੈਕਨੋਲੋਜੀ ਵੀ ਉਹਨਾਂ ਕੋਲੇ ਆਪਣੇ ਨਾਲੋਂ ਐਡਵਾਂਸ ਸੀਗੀ। ਉਹਨਾਂ ਨੇ ਕੀ ਕੀਤਾ, ਬਹੁਤ ਜ਼ਿਆਦਾ ਸੁਧਾਰ ਕੀਤਾ ਜ਼ਮੀਨ ਦੀ ਪੈਮਾਇਸ਼ ਦੇ ਵਿੱਚ, ਤੇ ਅੱਜ ਤੱਕ ਆਪਣਾ ਜਿਹੜਾ ਸਿਸਟਮ ਹੈਗਾ ਲੈਂਡ ਰਿਕਾਰਡ ਦਾ ਉਹੀ ਚੱਲਿਆ ਆ ਰਿਹਾ ਅੰਗਰੇਜ਼ੀ ਸਮੇਂ ਦੇ ਦੌਰਾਨ ਜੋ ਉਸ ਟਾਈਮ ਉਹਨਾਂ ਨੇ ਨਿਰਧਾਰਿਤ ਕੀਤਾ ਸੀਗਾ। ਤਾਂ ਇਹਦੇ ਵਿੱਚ ਇੱਕ ਐਕਟ ਆਇਆ ਸੀ ਰਾਜੇ, ਉਹ ਐਕਟ ਕੀ ਹੈ, 1950 ਦੇ 60 ਦੇ ਦੌਰਾਨ ਇੱਕ ਜ਼ਮੀਨੀ ਐਕਟ ਆਇਆ ਸੀਗਾ। ਠੀਕ ਹੈ, ਜਾਂ ਉਹਨੂੰ ਮਰੱਬਾਬੰਦੀ ਐਕਟ ਵੀ ਕਹਿ ਦਿੰਦੇ ਆ। ਹੁਣ ਤੁਸੀਂ ਕਹੋਗੇ ਸਰ ਮਰੱਬਾਬੰਦੀ ਕੀ ਹੁੰਦੀ ਹੈ, ਇਹ ਆਪਾਂ ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ। ਠੀਕ ਹੈ, ਕਿਉਂਕਿ 1950 60 ਤੋਂ ਬਾਅਦ ਕੀ ਆਪਣੇ 65 66 ਦੇ ਵਿੱਚ ਹਰੀ ਕ੍ਰਾਂਤੀ ਆਈ ਸੀਗੀ, ਤਾਂ ਉਹਦੇ ਵਿੱਚ ਪੰਜਾਬ ਤੇ ਹਰਿਆਣਾ ਕੀ ਸੀਗੇ, ਦੋਨੇ ਅੱਗੇ ਸੀਗੇ। ਤਾਂ ਇਹਦੇ ਵਿੱਚ ਜ਼ਰੂਰੀ ਹੋ ਗਿਆ ਸੀਗਾ ਕਿ ਮਰੱਬਾਬੰਦੀ ਕਰਨੀ, ਹਰੇਕ ਬੰਦੇ ਨੂੰ ਉਹਦੀ ਮਲਕੀਅਤ ਦੇਣੀ ਵੀ ਉਹ ਕਿੰਨੀ ਜ਼ਮੀਨ ਵਾਹ ਰਿਹਾ ਹੈ। ਤਾਂ ਰਾਈਟ ਹੈ, ਇਹ ਸੀਗੀ ਇਹਦੀ ਹਿਸਟਰੀ ਥੋੜੀ ਬਹੁਤੀ ਜਿਹੜੀ ਕਿ ਆਪਣੇ ਵਾਸਤੇ ਜਾਣਨੀ ਬਹੁਤ ਜ਼ਰੂਰੀ ਸੀਗੀ। ਚਲੋ ਆਪਾਂ ਹੁਣ ਉਹ ਚੀਜ਼ ਪੜ੍ਹਦੇ ਹਾਂ ਜਿਹੜੀ ਕਿ ਆਪਣੇ ਐਗਜ਼ਾਮ ਦੇ ਵਿੱਚ ਪੁੱਛੀ ਜਾ ਸਕਦੀ ਹੈ। ਨਾਲ ਦੀ ਨਾਲ ਭਾਈ ਜਿਹੜੇ ਕਹਿੰਦੇ ਆ ਵੀ ਇਕੱਲੇ ਪੰਜਾਬੀ 'ਚ ਪੜ੍ਹਾ ਰਹੇ ਹੋ ਐਗਰੀਕਲਚਰ, ਤਾਂ ਇੰਗਲਿਸ਼ ਦੇ ਵਿੱਚ ਵੀ ਹੈਗਾ। ਤਾਂ ਐਗਰੀਕਲਚਰ ਹੈਗਾ ਹੀ ਪਿੰਡਾਂ ਦਾ, ਮਤਲਬ ਕਿ ਇੱਕ ਹਿਸਾਬ ਨਾਲ ਕੀਤਾ ਹੈ, ਤਾਂ ਪੰਜਾਬੀ ਦੇ ਵਿੱਚ ਪੜ੍ਹ ਕੇ ਸਵਾਦ ਆਉਂਦਾ, ਉਹ ਸਮਝ ਵੀ ਆਉਂਦਾ ਹੈ। ਤਾਂ ਜਿਹਨੂੰ ਕੋਈ ਥੋੜੀ ਜੀ ਲੈਂਗੁਏਜ ਦੀ ਪ੍ਰੋਬਲਮ ਹੈ ਤਾਂ ਇੰਗਲਿਸ਼ ਦੇ ਵਿੱਚ ਵੀ ਪੜ੍ਹ ਸਕਦਾ ਹੈ, ਤੁਹਾਡੇ ਸਾਹਮਣੇ ਲਿਖਿਆ ਹੋਇਆ ਹੈ। ਹੁਣ ਗੱਲ ਕਰਦੇ ਹਾਂ ਆਪਾਂ, ਸਭ ਤੋਂ ਪਹਿਲਾਂ ਜ਼ਮੀਨ ਨੂੰ ਮਾਪਣ ਵਾਸਤੇ ਸਭ ਤੋਂ ਪਹਿਲਾਂ ਕਿਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਹੈ। ਤੁਹਾਡੇ ਸਾਹਮਣੇ ਆ ਫੋਟੋ ਆ ਰਹੀ ਹੋਊਗੀ, ਠੀਕ ਹੈ, ਹੋ ਸਕਦਾ ਤੁਹਾਡੇ ਵਿੱਚੋਂ ਬਹੁਤਿਆਂ ਨੇ ਇਹ ਚੀਜ਼ ਦੇਖੀ ਹੋਵੇ, ਕਿਉਂਕਿ ਅਸੀਂ ਤਾਂ ਦੇਖੀ ਹੈ ਛੋਟੇ ਹੁੰਦੇ ਸੀ, ਬੜੀ ਖਿੱਚੀ ਹੈ ਜਰੀਬ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਵਿੱਚ ਕੀ ਹੁੰਦਾ, ਚਾਚੇ ਤਾਇਆਂ ਨਾਲ ਬਹੁਤ ਪਿਆਰ ਹੁੰਦਾ ਹੈ, ਹੈਨਾ, ਦੂਜੇ ਵਾਲਾ ਪਿਆਰ। ਤੇ ਉਸ ਕਰਕੇ ਜ਼ਮੀਨਾਂ ਮਾਪ ਕੇ ਰੱਖਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਧੱਕਾ ਚੱਲਦਾ ਹੈ, ਕਬਜ਼ਾ ਵਗੈਰਾ ਹੋ ਜਾਂਦਾ ਹੈ।
ਤਾਂ ਹੋ ਸਕਦਾ ਹੈ ਕਿ ਬਹੁਤੇ ਜਿਹੜੇ ਬੱਚੇ ਅੱਜ ਕੱਲ੍ਹ ਦੀ ਜਨਰੇਸ਼ਨ ਹੈਗੀ ਉਹਨਾਂ ਨੂੰ ਨਾ ਪਤਾ ਹੋਵੇ ਵੀ ਜਰੀਬ ਕੀ ਹੁੰਦੀ ਹੈ, ਸਿਰਕੇ ਮੈਂ ਇੱਥੇ ਫੋਟੋ ਵੀ ਪਾਤੀ। ਹੁਣ ਤੁਹਾਨੂੰ ਮੈਂ ਦੱਸਦਾ ਜਰੀਬ ਹੁੰਦੀ ਕੀ ਹੈ। ਜਿਵੇਂ ਪੁਰਾਣੇ ਟਾਈਮ ਤੇ ਰੱਸੀ ਹੁੰਦੀ ਹੈ ਤਾਂ ਰੱਸੀ ਦਾ ਐਡਵਾਂਸ ਵਰਜ਼ਨ ਕਹਿ ਲਓ ਵੀ ਜਰੀਬ ਹੈ। ਬੇਸਿਕਲੀ ਇਹ ਕੀ ਕਰਦੀ ਹੈ, ਜ਼ਮੀਨ ਨੂੰ ਮਾਪਣ ਦੇ ਕੰਮ ਆਉਂਦੀ ਹੈ। ਤਾਂ ਇਹਦੇ ਵਿੱਚ ਕੀ ਹੁੰਦੀਆਂ ਨੇ ਰਾਜੇ, ਲੋਹੇ ਦੀਆਂ ਕੜੀਆਂ ਬਣੀਆਂ ਹੁੰਦੀਆਂ ਨੇ, ਇਸ ਤਰ੍ਹਾਂ ਕੜੀਆਂ ਬਣੀਆਂ ਹੋਈਆਂ ਨਾ ਲੋਹੇ ਦੀਆਂ ਕੜੀਆਂ। ਇਹ ਕੜੀਆਂ ਨੂੰ ਮਾਲਕ ਜੋੜ ਜੋੜ ਕੇ ਕੀ ਬਣਦੀ ਹੈ, ਜਰੀਬ ਬਣਦੀ ਹੈ। ਆ ਤੁਹਾਡੇ ਸਾਹਮਣੇ ਹੀ ਆ ਲੋਹੇ ਦੀਆਂ ਕੜੀਆਂ ਹੈਗੀਆਂ। ਹੁਣ ਕੀ ਹੁੰਦਾ ਹੈ, ਇਹਨੂੰ ਮਾਪਦੇ ਕਿਵੇਂ ਆ ਰਾਜੇ, ਕਰਮਾਂ ਦੇ ਹਿਸਾਬ ਨਾਲ ਮਾਪਦੇ ਆ। ਬੇਸਿਕਲੀ ਜਿਹੜੀ ਇੱਕ ਕਰਮ ਹੁੰਦੀ ਹੈ, ਇੱਕ ਕਰਮ ਦੀ ਅਗਰ ਮੈਂ ਗੱਲ ਕਰਾਂ ਤਾਂ ਉਹ ਮੰਨੀ ਜਾਂਦੀ ਹੈ ਸਾਡੇ ਸਾਡੇ ਕੀ ਹੈ 5 ਇੰਚ, ਠੀਕ ਹੈ, 5.5 ਫੁੱਟ ਇੱਕ ਕਰਮ ਹੁੰਦੀ ਹੈ, ਠੀਕ ਹੈ। ਇੱਕ ਕਰਮ ਕੀ ਹੁੰਦੀ ਹੈ, 5.5 ਫੁੱਟ ਦੀ ਹੁੰਦੀ ਹੈ। ਤੇ ਹੁਣ ਜੇ ਆਪਾਂ ਗੱਲ ਕਰੀਏ ਵੀ ਜਿਹੜੀ ਜਰੀਬ ਦੀ ਲੰਬਾਈ ਕਿੰਨੀ ਹੁੰਦੀ ਹੈ, ਤਾਂ ਜਰੀਬ ਦੀ ਲੰਬਾਈ ਤੁਸੀਂ ਜੇ ਮਰਜ਼ੀ ਯੂਨਿਟ ਯਾਦ ਰੱਖ ਲਿਓ, ਤੁਹਾਡੀ ਮਰਜ਼ੀ ਹੈ, ਉਹਦੀ ਹੁੰਦੀ ਹੈ 10 ਕਰਮਾਂ। ਤਾਂ 10 ਕਰਮਾਂ ਨੂੰ ਅਗਰ ਆਪਾਂ 5.5 ਨਾਲ ਕਰਾਂਗੇ, ਲਗਭਗ 55 ਫੁੱਟ ਬਣਦੀ ਹੈ, ਠੀਕ ਹੈ। ਤਾਂ ਇਹ ਹੈਗੀ ਹੈ ਜਰੀਬ ਦੀ ਕੀ ਹੈ, ਲੰਬਾਈ, ਠੀਕ ਹੈ। 10 ਕਰਮਾਂ ਯਾਦ ਰੱਖਣੀਆਂ ਨੇ, ਇੱਕ ਕਰਮ ਹੁੰਦੀ ਹੈ 5.5 ਫੁੱਟ ਦੀ, ਠੀਕ ਹੈ। ਇਹ ਹੈਗੀ ਜਰੀਬ, ਜਿਹੜਾ ਇੰਸਟਰੂਮੈਂਟ ਯੂਜ਼ ਕੀਤਾ ਜਾਂਦਾ ਹੈ ਜ਼ਮੀਨ ਨੂੰ ਮਾਪਣ ਵਾਸਤੇ। ਇਹ ਕੱਲਾ ਨਹੀਂ ਕੁਛ ਕਰਦਾ ਹੈਗਾ, ਇਹਦੇ ਨਾਲ ਕੁਛ ਹੋਰ ਵੀ ਹੁੰਦਾ ਹੈ। ਲੱਠਾ ਹੁੰਦਾ ਹੈ, ਜਿਹਨੂੰ ਆਪਾਂ ਨਕਸ਼ਾ ਕਹਿ ਦਿੰਦੇ ਹਾਂ, ਖਸਰਾ ਨੰਬਰ ਹੁੰਦਾ ਹੈ, ਖੇਵਟ ਨੰਬਰ ਵੀ ਹੁੰਦਾ, ਖਤੌਨੀ ਵੀ ਹੁੰਦਾ, ਮਤਲਬ ਉਹ ਆਪਾਂ ਸਮਝਾਂਗੇ ਅੱਜ ਦੀ ਵੀਡੀਓ ਦੇ ਵਿੱਚ। ਬੇਸਿਕਲੀ ਇੰਸਟਰੂਮੈਂਟ ਦੀ ਗੱਲ ਕਰ ਰਿਹਾ ਮੈਂ, ਇੰਸਟਰੂਮੈਂਟ ਕਿਹੜਾ ਹੋ ਗਿਆ, ਜਰੀਬ ਹੋ ਗਿਆ, ਰਾਈਟ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ, ਹੁਣ ਨੈਕਸਟ ਜਿਹੜੀ ਚੀਜ਼ ਹੈਗੀ ਰਾਜੇ, ਛਿਜਰਾ ਕਹਿ ਦਿੰਦੇ ਉਹਨੂੰ, ਪਰਚਾ ਵੀ ਕਹਿ ਦਿੰਦੇ ਆ, ਲੱਠਾ। ਬੇਸਿਕਲੀ ਜ਼ਿਆਦਾਤਰ ਜਿਹੜੇ ਵਰਡ ਵਰਤਿਆ ਜਾਂਦਾ ਲੱਠਾ। ਲੱਠਾ ਕੀ ਹੈ, ਦੇਖੋ ਇਹ ਸਾਰੇ ਕੀ ਨੇ, ਅਕਬਰ ਦੇ ਸਮੇਂ ਦੇ, ਅੰਗਰੇਜ਼ਾਂ ਦੇ ਸਮੇਂ ਦੇ ਵਰਡ ਨੇ, ਥੋੜੇ ਥੋੜੇ ਉਰਦੂ ਦੇ ਵਰਡ ਨੇ, ਥੋੜੇ ਥੋੜੇ ਅੰਗਰੇਜ਼ੀ ਰਾਜ ਦੇ ਸਮੇਂ ਦੇ ਵਰਡ ਨੇ। ਲੱਠਾ ਬੇਸਿਕਲੀ ਕੁਛ ਨਹੀਂ, ਇੱਕ ਰਾਜੇ ਨਕਸ਼ਾ ਹੁੰਦਾ ਜਿਹੜਾ ਕਿ ਕੱਪੜੇ ਤੋਂ ਬਣਿਆ ਹੁੰਦਾ ਹੈ, ਕੱਪੜੇ ਦਾ ਨਕਸ਼ਾ ਹੁੰਦਾ ਆ ਪਿਆ। ਐਕਚੁਅਲੀ ਇਹਦੀ ਮੈਨੂੰ ਪਿੱਕ ਬਹੁਤ ਮੁਸ਼ਕਲ ਨਾਲ ਮਿਲੀ ਹੈ, ਤਾਂ ਇਸ ਕਰਕੇ ਥੋੜੀ ਜਿਹੀ ਕਲੀਅਰ ਨਹੀਂ ਹੈਗੀ, ਤੁਹਾਨੂੰ ਮੈਂ ਦੱਸ ਦਿੰਦਾ ਹੁੰਦਾ ਕੀ ਇਹਦੇ ਵਿੱਚ। ਇਹ ਨਕਸ਼ਾ ਹੁੰਦਾ ਜਿਵੇਂ ਮੰਨ ਲਓ ਆਹ ਕੋਈ ਜ਼ਮੀਨ ਦਾ ਟੁਕੜਾ ਹੈ, ਇਹ ਜ਼ਮੀਨ ਦਾ ਟੁਕੜਾ ਕੀ ਹੈ, ਵੰਡਿਆ ਹੋਇਆ, ਮੰਨ ਲਓ ਇਸ ਤਰ੍ਹਾਂ ਵੰਡਿਆ ਹੋਇਆ। ਇਹਦੇ ਵਿੱਚ ਜਿਵੇਂ ਮੈਂ ਮਤਲਬ ਕਿ ਖਸਰਾ ਨੰਬਰ 22 ਹੈ, ਠੀਕ ਹੈ, ਕੁਛ ਵੀ ਖਸਰਾ ਨੰਬਰ 22 ਹੈ, ਇਹ 22/1 ਹੈ, ਇਹ 22/2 ਹੈ, ਕੁਛ ਵੀ 23 ਹੈ, ਕੁਛ ਵੀ ਹੈ, ਮਤਲਬ ਕਿ ਜ਼ਮੀਨ ਦੇ ਟੁਕੜੇ ਦਾ ਕਿੰਨਾ ਖਸਰਾ ਨੰਬਰ ਹੈ, ਕੀ ਖਾਤਾ ਨੰਬਰ ਹੈ, ਕੀ ਖਤੌਨੀ ਨੰਬਰ ਹੈ, ਉਹਦੇ ਉੱਤੇ ਕੀ ਲਿਖਿਆ ਹੁੰਦਾ ਹੈ। ਤਾਂ ਇੱਥੋਂ ਪਤਾ ਚੱਲਦਾ ਵੀ ਕਿਸੇ ਪਿੰਡ ਦੇ ਕੋਲੇ ਕਿੰਨੀ ਜ਼ਮੀਨ ਹੈ, ਉਸ ਪਿੰਡ ਦੇ ਵਿੱਚ ਕਿੰਨੇ ਖਸਰਾ ਨੰਬਰ ਨੇ, ਰਾਈਟ ਹੈ। ਤਾਂ ਆਪਾਂ ਪੰਜਾਬੀ ਦੇ ਵਿੱਚ ਕਹਿ ਸਕਦੇ ਹਾਂ ਵੀ ਨਕਸ਼ਾ, ਹਰੇਕ ਪਿੰਡ ਦੀ ਜ਼ਮੀਨ ਦਾ ਨਕਸ਼ਾ ਉਹਨੂੰ ਕਹਿ ਦਿੰਦੇ ਆ ਲੱਠਾ, ਠੀਕ ਹੈ। ਤਾਂ ਖਸਰਾ ਨੰਬਰ ਤੁਹਾਨੂੰ ਮੈਂ ਅੱਗੇ ਜਾ ਕੇ ਕਰਾਉਣਾ ਹੁੰਦਾ ਕਿ ਇਹ ਖਸਰਾ ਨੰਬਰ, ਠੀਕ ਹੈ, ਇਹ ਖਸਰਾ ਨੰਬਰ ਬਾਰੇ ਮੈਂ ਤੁਹਾਨੂੰ ਦੱਸੂਗਾ। ਚਲੋ ਮੈਂ ਇੱਥੇ ਦੱਸ ਦਿੰਦਾ ਤੁਹਾਨੂੰ, ਖਸਰਾ ਨੰਬਰ ਤੁਸੀਂ ਜੇ ਸਮਝਣਾ ਤਾਂ ਇੱਦਾਂ ਸਮਝ ਲਓ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਪਲੋਟ ਨੰਬਰ, ਹਨਾ, ਜਿਵੇਂ ਸ਼ਹਿਰਾਂ ਦੇ ਵਿੱਚ ਕੀ ਹੁੰਦਾ, ਹਰੇਕ ਦਾ ਪਲੋਟ ਨੰਬਰ ਹੁੰਦਾ, ਹਾਊਸ ਨੰਬਰ ਹੁੰਦਾ, ਉਵੇਂ ਤੁਸੀਂ ਸਮਝ ਸਕਦੇ ਹੋ ਕਿ ਖਸਰਾ ਨੰਬਰ ਉਹਨੂੰ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ, ਜਾਂ ਉਹਨੂੰ ਸਰਵੇ ਨੰਬਰ ਵੀ ਕਹਿ ਸਕਦੇ ਹੋ, ਠੀਕ ਹੈ। ਤਾਂ ਹਰ ਇੱਕ ਜਿਹੜੀ ਪੀਸ ਆਫ ਲੈਂਡ ਹੁੰਦੀ ਹੈ ਉਹਦਾ ਰਾਜੇ ਇੱਕ ਨੰਬਰ ਹੁੰਦਾ, ਠੀਕ ਹੈ, ਤਾਂ ਉਸ ਨੂੰ ਕਹਿ ਦਿੰਦੇ ਆ ਖਸਰਾ ਨੰਬਰ। ਹੁਣ ਜ਼ਰੂਰੀ ਨਹੀਂ ਕਿ ਇੱਕ ਪਲੋਟ ਦਾ ਇੱਕ ਹੀ ਮਾਲਕ ਹੋਊਗਾ, ਇੱਕ ਖਸਰੇ ਨੰਬਰ ਦੇ ਇੱਕ ਤੋਂ ਵੱਧ ਮਾਲਕ ਹੋ ਸਕਦੇ ਆ, ਠੀਕ ਹੈ, ਇਹ ਚੀਜ਼ ਦਾ ਧਿਆਨ ਰੱਖਣਾ। ਹੁਣ ਮੰਨ ਲਓ ਉਹ ਕਿਉਂ ਹੋ ਸਕਦੇ ਆ, ਮੰਨ ਲਓ ਆ ਜ਼ਮੀਨ ਸੀਗੀ, ਚਲੋ ਮੰਨ ਲਓ ਆ ਜ਼ਮੀਨ ਦਾ ਟੁਕੜਾ ਸੀਗਾ, ਇਹਦਾ ਖਸਰਾ ਨੰਬਰ ਸੀਗਾ 22, ਇਹਦੇ ਦੋ ਮਾਲਕ ਸੀਗੇ, ਦੋ ਭਰਾ ਸੀਗੇ ਮੰਨ ਲਓ, ਤਾਂ ਆਪਣਾ ਪਿਓ ਸੀਗਾ ਤਾਂ ਮਾਲਕ, ਅੱਗੇ ਉਹਦੇ ਦੋ ਮੁੰਡੇ ਸੀਗੇ, ਉਹਨਾਂ ਨੇ ਕੀ ਕਰ ਲਈ, ਜ਼ਮੀਨ ਵੰਡ ਲਈ। ਜਦੋਂ ਜ਼ਮੀਨ ਵੰਡ ਲੈਣਗੇ ਤਾਂ ਖਸਰਾ ਨੰਬਰ ਕੀ ਹੋ ਜਾਊਗਾ, ਇਦਾਂ ਡਿਵਾਈਡ ਹੋ ਜਾਊਗਾ। ਤਾਂ ਖਸਰਾ ਨੰਬਰ ਤਾਂ 22 ਹੈ, ਪਰ ਉਹਦੇ ਮਾਲਕ ਕਿੰਨੇ ਹੋ ਗਏ, 2 ਹੋ ਗਏ, ਰਾਈਟ ਹੈ। ਖਸਰਾ ਨੰਬਰ ਇਹ ਚੀਜ਼ ਹੁੰਦੀ ਹੈ ਜਿਹਨੂੰ ਆਪਾਂ ਪਲੋਟ ਨੰਬਰ, ਸਰਵੇ ਨੰਬਰ ਕਹਿ ਸਕਦੇ ਹਾਂ, ਠੀਕ ਹੈ, ਇਹਨੂੰ ਕਹਿ ਦਿੰਦੇ ਆ ਖਸਰਾ ਨੰਬਰ। ਜ਼ਿਆਦਾ ਡਿਟੇਲ 'ਚ ਜਾਣ ਦੀ ਜ਼ਰੂਰਤ ਨਹੀਂ ਹੈਗੀ ਕਿ, ਬਸ ਇੰਨਾ ਹੀ ਸਮਝ ਲਓ, ਬਹੁਤ ਹੈ। ਨੈਕਸਟ ਗੱਲ ਕਰਦੇ ਹਾਂ, ਹੁਣ ਗੱਲ ਕਰਦੇ ਹਾਂ ਜ਼ਮੀਨ ਦੀ ਨਿਸ਼ਾਨਦੇਹੀ। ਹੁਣ ਜ਼ਮੀਨ ਦੀ ਨਿਸ਼ਾਨਦੇਹੀ ਨਾਮ ਤੋਂ ਹੀ ਕਲੀਅਰ ਹੈ, ਨਿਸ਼ਾਨਦੇਹੀ ਦਾ ਮਤਲਬ ਹੁੰਦਾ ਹੱਦ, ਬਾਉਂਡਰੀਜ਼, ਵੀ ਕਿਸੇ ਖੇਤ ਦੀ ਬਾਉਂਡਰੀਜ਼ ਕਿੰਨੀਆਂ ਹੁੰਦੀਆਂ। ਹੁਣ ਕੌਣ, ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਕੀ ਹੁੰਦਾ ਵੀ ਜਿਵੇਂ ਮੰਨ ਲਓ ਆਹ ਜ਼ਮੀਨ ਹੈ, ਇਹਦੇ ਵਿਚਕਾਰ ਰਸਤਾ ਵੀ ਹੋ ਸਕਦਾ ਹੈ, ਆਹ ਜ਼ਮੀਨ ਹੈ, ਇਹਦੇ ਨਾਲ ਲੱਗਦੀ ਕਿਸੇ ਹੋਰ ਬੰਦੇ ਦੀ ਜ਼ਮੀਨ ਹੈ, ਇੱਥੇ ਵੀ ਜ਼ਮੀਨ ਹੈ। ਤਾਂ ਹੁਣ ਮੰਨ ਲਓ ਇਹਦਾ ਮਾਲਕ ਜਿਹੜਾ ਨੰਬਰ 1 ਪਰਸਨ ਮਾਲਕ ਹੈ ਜਾਂ 2 ਹੈ, ਤਾਂ ਇਸ ਮਾਲਕ ਨੂੰ ਆਪਣੀ ਬਾਉਂਡਰੀ ਦਾ ਪਤਾ ਹੋਣਾ ਚਾਹੀਦਾ ਹੈ। ਪਰ ਕੀ ਕਰਦੇ ਆ ਲੋਕਾਂ ਦੇ ਵਿੱਚ ਸਬਰ ਘਟ ਗਿਆ। ਇਹ ਮੰਨ ਲਓ ਜਿਵੇਂ ਇਹਦੇ ਵਿੱਚ ਕੀ ਹੁੰਦੀ ਹੈ, ਬਾਉਂਡਰੀ ਹੁੰਦੀ ਹੈ ਜਿਹਨੂੰ ਆਪਾਂ ਪੰਜਾਬੀ 'ਚ ਵੱਟ ਕਹਿ ਦਿੰਦੇ ਹਾਂ, ਹੌਲੀ ਹੌਲੀ ਇਹ ਵੱਟ, ਇੱਧਰੋਂ ਇਹ ਵੱਜ ਜਾਂਦਾ, ਇੱਧਰੋਂ ਇਹ ਵੱਜ ਜਾਂਦਾ, ਤਾਂ ਹੋ ਸਕਦਾ ਕਿ 1 ਨੰਬਰ ਦਾ ਥੋੜਾ ਹਿੱਸਾ 2 ਵੱਲ ਚਲਾ ਗਿਆ ਜਾਂ 2 ਦਾ ਥੋੜਾ ਹਿੱਸਾ 1 ਵੱਲ ਚਲਾ ਗਿਆ। ਤਾਂ ਇਹਨੂੰ ਕਹਿ ਦਿੰਦੇ ਆ ਨਿਸ਼ਾਨਦੇਹੀ ਕਰਨਾ। ਹੁਣ ਮੰਨ ਲਓ ਮੈਂ ਜ਼ਮੀਨ, ਮੇਰੀ ਜ਼ਮੀਨ, ਮੈਨੂੰ ਮੈਨੂੰ ਥੋੜਾ ਸ਼ੱਕ ਹੈਗਾ ਵੀ ਜਿਹੜਾ 2 ਨੰਬਰ ਵਾਲਾ ਬੰਦਾ ਮੇਰੀ ਜ਼ਮੀਨ ਵਾਹ ਰਿਹਾ,
तो मैं उदी निशानदेही करवानी है तो मैं करवा सकता है। उदी निशानदेही कौन करूंगा? पटवारी ते कानगो। ठीक है, किवें करते हैं? वो पिंड का जो लट्ठा होंगे नक्शा लेके आ जाते हैं, वो की बनिया होंगे अपना खसरा नंबर होंगे। ठीक है, वो तो आइडिया लगा लेंगे है भी इस बंदे की जमीन किन्नी है, लंबाई चौड़ाई का पता लग जाता है, तो इनू कह देंगे राजे जमीन की निशानदेही करना। राइट है जी। नेक्स्ट गल करते हैं आप मुरब्बाबंदी। नेक्स्ट आ गया मुरब्बाबंदी। मुरब्बाबंदी की चीज होंगी है, ये हुई सी 1950 के नेड़े तेड़े जाके शुरू। उदो की सीगा बहुत खलारा पिया सीगा, क्योंकि 1947 च आपां की आए सीगे, उजड़ के आए सीगे पाकिस्तान तो, ता जमीना की कितिया बंदिया ने जिन्होंने पाकिस्तान तो उजड़ के आए, उन्होंने इंडिया दे विच नापलियां जिन्हियां उन्होंने कोले बाहियां गईयां, उन्होंने वाह लिया, तो उन्होंने मलकियत भी देनी सी, है ना, अपना राइट तो होना चाहिए, अपने नाम होनी चाहिए जमीन। तो सरकार ने की किया, वह कहता भी जिवें मान लो ये एक एकड़ है, एक किला जिन्होंने आपां कह दिंदे आ, दूसरा किला है, ये तीसरा है, मतलब खिलरे पए आ किले। तो उन्होंने की किया, मान लो कि आपां की करता एक पैक बनाता 25-25 किलिया का, 25-25 किले की आ गए एक पैक दे विच आ गए, उस पैक नूं की कह दिंदे आ मुरब्बा। ठीक है, 25-25 किलिया की वंड नूं जां 20-25 एकड़ की जो लैंड पीस होंगे उन्होंने कंबाइंड करके सिंगल पीस दे विच कर देंगे, दैट इज कॉल्ड मुरब्बा। ठीक है, तो उस चीज नूं करन नूं की कह देंगे मुरब्बाबंदी कह देंगे, जां चकबंदी भी कह देंगे, पंजाबी दे विच मुरब्बाबंदी भी कहें, चकबंदी भी कहें। ठीक है, हुण मुरब्बे नूं अगर पुराना वर्ड दे विच देखिए, अजकल तां मुरब्बा ही कहिंदे आ, जां पहिलां मुस्तील कह दिंदे सी पुराने बजुर्ग, की कह दिंदे सीगे? मुस्तील कह दिंदे सीगे, एक उर्दू का वर्ड है ये। ठीक है, ये मुरब्बाबंदी करदे क्यों आ? इहदे नाल अपना की है, पटवारी का काम सौखा हो जाता है, उहनूं पता चल जाता भी इस बंदे कोले जां किन्नी जमीन है, जां इस पिंड कोले किन्नी जमीन है, तां मुरब्बिआं दे विच मापणी सौखी है, मतलब कि वक्री वक्री टुकड़िया मापन नालों सिंगल पीस मापना सौखा है। राइट है जी, इन्हू कह देंगे मुरब्बा बंदी। हूँ आ गया रजिस्ट्री। रजिस्ट्री बारे तो जम के जवाब में भी अजकल पता है, रजिस्ट्री की हैगी अपनी मालकी, मान लो कोई जमीन है, कोई मकान है, कोई दुकान है, कोई प्लॉट है, जिहड़ा आपां एक व्यक्ति दूसरे व्यक्ति तो कोई वेच लैंदा, कोई खरीद लैंदा है, तो आपां तहसीलदार दे कोले जाके आपां उत्थे फोटोआं करवा के अपनियां रजिस्ट्री करवा लैंदे आ। रजिस्ट्री का मतलब बेसिकली की होंदा है, रजिस्टर दे विच दर्ज करवाउणा कि भाई अज तो बाद इहदा मालक मैं आ, इस बंदे ने मैनूं इन्ने रेट दे विच आ जमीन आ दुकान आ जमीन दुकान मकान वेचता। ठीक है, तां उस चीज़ नूं कह दिंदे आपां रजिस्ट्री करना। राइट है जी, इहदे बारे तुहानूं क्लीयर हो गया होगा, चलो इहदे बारे ज़्यादा दस्सण दी जरूरत नहीं हैगी। नैक्सट आ गया इंतकाल। हुण जिहड़े पिंडां वाले होणगे उहनां नूं शायद पता होगा राजे इंतकाल हुंदा की है, वैसे सब नूं पता होना चाहिए क्योंकि जिहड़ियां इह टर्म्स हैगियां इह आपां नूं जिंदगी दे विच कदे ना कदे आपां नूं इहनां दा सामना करना ही पैणा है। क्योंकि मान लो हुण तुहाडे फादर साहब काम कर रहे आ, कल नूं तुसीं वी तां अपनी गृहस्थी संभाल लोगे, तुहानूं वी तां लोड़ पऊगी इस चीज़ां दी, तां जरूरी नहीं कि पेपर वास्ते समझना, आपां आपदी जिंदगी वास्ते भी समझ सकदे आ, इह आपणे लाइफ दे विच यूज होणियां चीज़ां ने। इंतकाल हुंदा मान लो राजे जदों मैं अपनी जमीन किसे होर बंदे नूं वेचती, तां इक मालक तों दूसरे मालक दे नाम मालकी करनी, मतलब कि ओनरशिप उस चीज उस बंदे नूं देनी। हुण मान लो मैं बेचती है, मेरा जिहड़ा मकान मैं बेचिया दूजे बंदे दे नाम चढ़ना है, जां जिहड़ी मैं जमीन बेची है दूजे बंदे दे नाम जमीन होनी है, उस नूं कह दिंदे आ इंतकाल करना, मतलब कि जिहड़ी मेरी मालकी हैगी आ उह की तब्दील हो जाऊगी फ्रॉम वन परसन टू अनदर परसन। पर इहदे विच भी वक्खरियां वक्खरियां किस्म दे इंतकाल हुंदे, इहदे विच 15 कॉलम बणे हुंदे आ। जिवें मान लो कोई विरासत है, मेरे फादर साहब ने मैनूं देती, तां मेरे फादर साहब तों मेरे कोले मिलकीयत आ जाऊगी, ਜਾਂ ਮੈਂ ਕਿਸੇ ਨਾਲ ਜ਼ਮੀਨ ਤਬਦੀਲ ਕਰ ਲਈ, ਮੈਂ ਮੰਨ ਲਓ ਮੇਰੀ ਆਹ ਜ਼ਮੀਨ ਮੇਰੀ ਸੀਗੀ, ਆਹ ਕਿਸੇ ਹੋਰ ਬੰਦੇ ਦੀ ਸੀਗੀ, ਹੁਣ ਇਹਦੇ ਨਾਲ ਲੱਗਦੀ ਜ਼ਮੀਨ ਇਸ ਬੰਦੇ ਦੀ ਸੀਗੀ, ਇਹ ਮੈਂ ਇਹਨੂੰ ਕਿਹਾ ਬਈ ਤੂੰ ਮੈਨੂੰ ਆਹ ਜ਼ਮੀਨ ਦੇ ਦੇ, ਮੈਂ ਤੈਨੂੰ ਕਿਤੇ ਹੋਰ ਦੇ ਦਿੰਦਾ, ਤਾਂ ਇਹ ਤਬਦੀਲ ਕਰਨਾ ਹੁੰਦਾ। ਤਾਂ ਰਾਈਟ ਹੈ, ਇਹ ਕੀ ਹੋ ਗਿਆ ਤੁਹਾਡਾ ਇੰਤਕਾਲ ਕਰਨਾ, ਮਤਲਬ ਕਿ ਆਪਣੀ ਮਾਲ ਮਲਕੀਅਤ ਨੂੰ ਤਬਦੀਲ ਕਰਨਾ ਫਰੋਮ ਵਨ ਪਰਸਨ ਟੂ ਅਨਦਰ ਪਰਸਨ, ਇਹਨੂੰ ਕਹਿ ਦਿੰਦੇ ਆ ਇੰਤਕਾਲ। ਰਾਈਟ ਹੈ ਜੀ। ਨੈਕਸਟ ਆ ਗਿਆ ਜਮਾਬੰਦੀ। ਜਮਾਬੰਦੀ ਬਹੁਤ ਵਧੀਆ ਚੀਜ਼ ਹੈ। ਜਮਾਬੰਦੀ ਨੂੰ ਆਪਾਂ ਕੀ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ? ਫਰਜ਼ ਵੀ ਕਹਿ ਦਿੰਦੇ ਹਾਂ। ਠੀਕ ਹੈ, ਅੱਜ ਕੱਲ੍ਹ ਤਾਂ ਆਨਲਾਈਨ ਸਿਸਟਮ ਹੋ ਗਿਆ, ਪਹਿਲਾਂ ਫਰਜ਼ ਲੈਣੀ ਪੈਂਦੀ ਸੀਗੀ। ਠੀਕ ਹੈ, ਤਾਂ ਜਮਾਬੰਦੀ ਨੂੰ ਆਪਾਂ ਕੀ ਕਹਿ ਦਿੰਦੇ ਹਾਂ ਰਾਜੇ? ਫਰਜ਼ ਵੀ ਕਹਿ ਦਿੰਦੇ ਹਾਂ। ਹੁਣ ਜਮਾਬੰਦੀ ਦੇ ਵਿੱਚ ਕੀ ਚੀਜ਼ ਹੁੰਦੀ ਹੈ? ਜਮਾਬੰਦੀ ਦੇ ਵਿੱਚ ਬਹੁਤ ਸਾਰੀ ਡਿਟੇਲ ਹੁੰਦੀ ਹੈ, ਇਕੱਲੀ ਜ਼ਮੀਨ ਦੇ ਓਨਰਸ਼ਿਪ ਦੀ ਡਿਟੇਲ ਨਹੀਂ ਹੁੰਦੀ ਗੀ, ਨਾਲ ਹੀ ਜਿਹੜਾ ਕ੍ਰੌਪ ਦੀ ਡਿਟੇਲ ਵੀ ਹੁੰਦੀ ਹੈ ਵੀ ਉਸ ਜ਼ਮੀਨ ਤੇ ਕਿਹੜੀ ਕਿਹੜੀ ਕ੍ਰੌਪ ਉਗਾਈ ਜਾਂਦੀ ਹੈ, ਕਿਹੜੀ ਕਿਹੜੀ ਕ੍ਰੌਪ ਕੱਟੀ ਜਾਂਦੀ ਹੈ।
ਠੀਕ ਹੈ। ਜਮਾ ਬੰਦੀ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਦੀ ਡਿਟੇਲ ਆ ਜਾਂਦੀ ਹੈ। ਤਾਂ ਕਹਿੰਦਾ ਵੀ ਜਮਾ ਬੰਦੀ ਜਿਹੜੀ ਹੈਗੀ ਹੈ ਰਾਜੇ ਪੰਜਾਬ ਲੈਂਡ ਰੈਵਨਿਊ ਐਕਟ ਵਿੱਚ ਜ਼ਮੀਨ ਦੀ ਮਾਲਕੀ ਦਾ ਇੱਕ ਮਹੱਤਵਪੂਰਨ ਦਸਤਾਵੇਜ਼ ਹੈ। ਤਾਂ ਜ਼ਮੀਨ ਦੀ ਮਾਲਕੀ ਆਪਣੀ ਕੀ ਹੈ, ਲਗਾਤਾਰ ਬਦਲਦੀ ਰਹਿੰਦੀ ਹੈ। ਨਾਲ ਮੰਨ ਲਓ ਕਿ ਆਪਾਂ ਜ਼ਮੀਨ ਗਹਿਣੇ ਦੇਤੀ, ਗਹਿਣੇ ਹੁੰਦੀ ਹੈ, ਮੰਨ ਲਓ ਕਿ ਮੈਂ ਜ਼ਮੀਨ ਦਾ ਕੁਝ ਟੁਕੜਾ ਕੀ ਕਰਤਾ, ਮੈਂ ਕੁਝ ਦੇਸ਼ ਵਾਸਤੇ ਲੀਜ਼ ਤੇ ਦੇਤਾ, ਗਹਿਣੇ ਦੇਤਾ, ਠੀਕ ਹੈ। ਜਿਵੇਂ ਮੈਂ ਕੋਈ ਤਬਾਦਲਾ ਕਰ ਲਿਆ, ਮੈਨੂੰ ਵਿਰਾਸਤ ਦੇ ਵਿੱਚ ਜ਼ਮੀਨ ਮਿਲ ਗਈ, ਠੀਕ ਹੈ। ਇਹਦੇ ਵਿੱਚ ਕੀ ਹੈ, ਜਾਂ ਕਾਸ਼ਤਕਾਰ ਹੋ ਗਏ, ਕਾਸ਼ਤਕਾਰ ਹੁੰਦੇ ਜਿਵੇਂ ਮੰਨ ਲਓ ਮੈਂ ਕੁਝ ਜ਼ਮੀਨ ਆਪਣੇ ਠੇਕੇ ਤੇ ਦੇਤੀ ਕੁਝ ਦੇਰ ਵਾਸਤੇ, 5 ਸਾਲ ਵਾਸਤੇ, 2 ਸਾਲ ਵਾਸਤੇ। ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਬਹੁਤੇ ਲੋਕ ਕੀ ਹੈ, ਫੋਰਨਰ ਰਹਿੰਦੇ ਆ। ਮੰਨ ਲਓ ਮੈਂ ਅਮਰੀਕਾ ਰਹਿਣਾ, ਮੇਰੀ ਜ਼ਮੀਨ ਪੰਜਾਬ ਦੇ ਵਿੱਚ ਹੈ, ਹੁਣ ਅਮਰੀਕਾ ਤੋਂ ਨਹੀਂ ਮੈਂ ਜ਼ਮੀਨ ਵਾਹ ਸਕਦਾ, ਮੈਂ ਆਪਣੇ ਚਾਚੇ ਤਾਇਆਂ ਨੂੰ ਜਾਂ ਕਿਸੇ ਪਿੰਡ ਦੇ ਵਿੱਚ ਕਿਸੇ ਜਿਹੜੇ ਭਰੋਸੇਯੋਗ ਬੰਦਾ ਉਹਨੂੰ ਦੇਤੀ ਮੈਂ ਜ਼ਮੀਨ 5 ਸਾਲ ਵਾਸਤੇ, ਉਹਨੂੰ ਕਹਿ ਦਿੰਦੇ ਆ ਕਾਸ਼ਤਕਾਰ, ਠੀਕ ਹੈ। ਤਾਂ ਇਹਦੇ ਵਿੱਚ ਕੀ ਹੁੰਦਾ ਰਾਜੇ, ਹਰ 5 ਸਾਲ ਬਾਅਦ, ਪਹਿਲਾਂ 4 ਸਾਲ ਬਾਅਦ ਹੁੰਦੀ ਸੀਗੀ, ਹੁਣ ਕੀ ਆ, ਹਰ 5 ਸਾਲ ਬਾਅਦ ਕੀ ਹੁੰਦੀ ਹੈ ਰਾਜੇ, ਜਮਾਬੰਦੀ ਹੁੰਦੀ ਹੈ। ਹੁਣ ਜਮਾਬੰਦੀ ਕਰਦੇ ਕਿਉਂ ਹੈ, ਮੰਨ ਲਓ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੱਸਦਾ ਛੋਟੀ ਜੀ। ਮੰਨ ਲਓ ਮੇਰੀ ਆ ਜ਼ਮੀਨ ਸੀਗੀ ਕਿਸੇ ਬੰਦੇ ਦੀ, ਇਸ ਬੰਦੇ ਨੇ ਮੈਨੂੰ ਵੇਚਤੀ, ਠੀਕ ਹੈ, ਏ ਪਰਸਨ ਦੀ ਸੀਗੀ, ਹੁਣ ਮੇਰੇ ਕੋਲੇ ਆ ਗਈ ਬੀ ਕੋਲੇ। ਹੁਣ ਕੀ ਹੈ ਵੀ ਜ਼ਮੀਨ ਦੀ ਮਾਲਕੀ ਤਾਂ ਮੇਰੇ ਕੋਲੇ ਆ ਜਾਂਦੀ ਜਦੋਂ ਮੈਂ ਇੰਤਕਾਲ ਕਰਾ ਲੈਣਾ, ਠੀਕ ਹੈ। ਪਰ ਕੀ ਹੁੰਦਾ ਹੈ ਕਿ ਜਦੋਂ ਮੈਂ ਫਰਦ ਦੇਖਦਾ ਨਾ, ਫਰਦ ਉਹਦੇ ਵਿੱਚ ਕੀ ਹੈ, ਕਾਲਮ ਬਣੇ ਹੁੰਦੇ ਆ। ਤਾਂ ਇੱਥੇ ਕੀ ਹੈ, ਅਗਰ ਮੇਰਾ ਨਾਮ ਆ ਰਿਹਾ ਤਾਂ ਉਸ ਬੰਦੇ ਦਾ ਨਾਮ ਵੀ ਨਾਲ ਨਾਲ ਚੱਲਦਾ ਕਿ ਪਹਿਲਾਂ ਇਸ ਬੰਦੇ ਕੋਲੇ ਸੀਗੀ ਜ਼ਮੀਨ, ਹੁਣ ਇਹ ਮਤਲਬ ਕਿ ਬੀ ਪਰਸਨ ਕੋਲੇ ਚਲੀ ਗਈ। ਪਰ ਜਦੋਂ ਜਮ੍ਹਾਂਬੰਦੀ ਹੋ ਗਈ 5 ਸਾਲ ਬਾਅਦ, ਤਾਂ ਉਸ ਬੰਦੇ ਦਾ ਨਾਮ, ਜਦੋਂ ਜਮ੍ਹਾਂਬੰਦੀ ਆਏ, ਸਮਝ ਲਓ ਵੀ ਅਪਡੇਸ਼ਨ ਕਰਨੀ 5-5 ਸਾਲ ਬਾਅਦ ਕਿਸੇ ਪਿੰਡ ਦੀ ਜ਼ਮੀਨ ਦੀ, ਤਾਂ ਜਦੋਂ ਜਮ੍ਹਾਂਬੰਦੀ ਹੋ ਗਈ ਤਾਂ ਅਪਡੇਸ਼ਨ ਹੋ ਜੂਗੀ, ਤਾਂ ਉਹ ਪੁਰਾਣੇ ਬੰਦੇ ਦਾ ਨਾਮ ਨਿਕਲ ਜੂਗਾ ਤੇ ਮੇਰਾ ਇਕੱਲੇ ਦਾ ਨਾਮ ਰਹਿ ਜੂਗਾ, ਠੀਕ ਹੈ। ਇਹ ਦਾ ਮਤਲਬ ਇਹ ਨਹੀਂ ਕਿ ਮੇਰੇ ਕੋਲੇ ਪਹਿਲਾਂ ਮਲਕੀਅਤ ਨਹੀਂ ਸੀਗੀ, ਮਲਕੀਅਤ ਤਾਂ ਮੇਰੇ ਕੋਲੇ ਪਹਿਲਾਂ ਸੀਗੀ, ਪਰ ਨਾਲ ਨਾਲ ਉਹਦਾ ਨਾਮ ਵੀ ਵੱਜਦਾ ਸੀਗਾ, ਮਤਲਬ ਕਿ ਨਾਮ ਚੱਲਦਾ ਸੀਗਾ ਵੀ ਪਹਿਲਾਂ ਇਸ ਬੰਦੇ ਕੋਲੇ ਸੀਗੀ, ਹੁਣ ਇਸ ਕੋਲੇ ਹੈ। ਜਦੋਂ ਅਪਡੇਸ਼ਨ ਹੋ ਗਈ, ਜਮ੍ਹਾਂਬੰਦੀ ਹੋ ਗਈ, ਉਸ ਬੰਦੇ ਦਾ ਨਾਮ ਕੀ ਹੈ, ਬਾਹਰ ਨਿਕਲ ਜੂਗਾ, ਸਿਰਫ ਮੇਰਾ ਨਾਮ ਰਹਿ ਜੂਗਾ, ਰਾਈਟ ਹੈ। ਇਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਡਾਕੂਮੈਂਟ ਨੂੰ ਅਪਡੇਟ ਕਰਦੇ ਆ 5-5 ਸਾਲ ਬਾਅਦ, ਰਾਈਟ ਹੈ। ਤਾਂ ਇਹਦੇ ਵਿੱਚ ਵੀ ਵੱਖਰੇ ਸਾਰੇ ਕਾਲਮ ਬਣੇ ਹੁੰਦੇ ਆ ਰਾਜੀ, 1 ਤੋਂ ਲੈ ਕੇ 12 ਤੱਕ ਕਾਲਮ ਬਣੇ ਹੁੰਦੇ ਆ, ਜਿਹਦੇ ਵਿੱਚ ਖੇਵਟ ਨੰਬਰ ਆ ਜਾਂਦਾ, ਖਤੌਣੀ ਆ ਜਾਂਦਾ, ਪਿੰਡ ਦੀ ਪੱਤੀ ਆ ਜਾਂਦੀ ਹੈ, ਠੀਕ ਹੈ। ਹੁਣ ਤੁਹਾਨੂੰ ਚਲੋ ਮੈਂ ਇਹ ਵੀ ਦੱਸ ਦਿੰਦਾ, ਖਸਰਾ ਨੰਬਰ ਤੁਹਾਨੂੰ ਮੈਂ ਦੱਸਤਾ ਸੀਗਾ, ਤੁਹਾਨੂੰ ਮੈਂ ਖਾਤਾ ਨੰਬਰ ਦੱਸ ਦਿੰਦਾ, ਖਾਤਾ ਨੰਬਰ ਕੀ ਹੁੰਦਾ, ਖਤੌਣੀ ਨੰਬਰ ਕੀ ਹੁੰਦਾ, ਚਲੋ ਇਹ ਵੀ ਹੁਣ ਤੁਹਾਨੂੰ ਮੈਂ ਦੱਸ ਕਲੀਅਰ ਕਰ ਹੀ ਦਿੰਦਾ ਇੱਥੇ, ਵੈਸੇ ਤਾਂ ਡਿਟੇਲ 'ਚ ਜਾਣ ਦੀ ਜ਼ਰੂਰਤ ਨਹੀਂ ਸੀਗੀ, ਪਰ ਮੈਂ ਕਰ ਦਿੰਦਾ ਤੁਹਾਨੂੰ। ਹੁਣ ਆਪਾਂ ਗੱਲ ਕਰਦੇ ਹਾਂ ਖਾਤਾ ਨੰਬਰ ਦੀ, ਖਸਰਾ ਨੰਬਰ ਤੁਹਾਨੂੰ ਮੈਂ ਦੱਸਤਾ, ਖਸਰਾ ਨੰਬਰ ਕੀ ਹੁੰਦਾ, ਪਲੌਟ ਨੰਬਰ। ਹੁਣ ਖਾਤਾ ਨੰਬਰ ਕੀ ਹੋ ਗਿਆ, ਬੇਸਿਕਲੀ ਆਪਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ ਅਕਾਊਂਟ ਨੰਬਰ, ਅਕਾਊਂਟ ਨੰਬਰ ਆਪਾਂ ਜਿਹਨੂੰ ਦੇਣਾ, ਜਿਵੇਂ ਕੋਈ ਸੈੱਟ ਆਫ ਓਨਰਸ ਹੋ ਸਕਦੇ ਆ, ਜ਼ਮੀਨ ਦੇ ਇੱਕ ਤੋਂ ਵੱਧ ਓਨਰ ਹੋ ਸਕਦੇ ਆ, ਤਾਂ ਉਹਨੂੰ ਇੱਕ ਤਰ੍ਹਾਂ ਦਾ ਅਕਾਊਂਟ ਨੰਬਰ ਦਿੱਤਾ ਹੁੰਦਾ, ਦੈਟ ਇਜ਼ ਕਾਲਡ ਖਾਤਾ ਨੰਬਰ। ਹੁਣ ਗੱਲ ਕਰਦੇ ਹਾਂ ਖਤੌਣੀ ਨੰਬਰ ਦੀ ਵੀ, ਖਤੌਣੀ ਨੰਬਰ ਕੀ ਹੁੰਦਾ, ਠੀਕ ਹੈ, ਖਤੌਣੀ ਨੰਬਰ ਕੀ ਚੀਜ਼ ਹੁੰਦੀ ਹੈ। ਹੁਣ ਖਤੌਣੀ ਨੰਬਰ ਕੀ ਹੁੰਦਾ ਵੀ, ਜਿਵੇਂ ਮੰਨ ਲਓ ਮੈਂ ਜ਼ਮੀਨ ਠੇਕੇ ਤੇ ਦੇਤੀ ਅੱਗੇ, ਤਾਂ ਖਤੌਣੀ ਨੰਬਰ ਤੋਂ ਬਾਅਦ ਚੱਲਦਾ ਵੀ ਉਸ ਕਾਸ਼ਤਕਾਰ ਦੇ ਬਾਰੇ ਪਤਾ ਚੱਲਦਾ ਵੀ ਉਹਦੇ ਕਿੰਨੇ ਕਾਸ਼ਤਕਾਰ ਹੈ। ਹੁਣ ਮੰਨ ਲਓ ਮੇਰੇ ਕੋਲੇ 10 ਕਿੱਲੇ ਜ਼ਮੀਨ ਸੀਗੀ, ਮੇਰੇ ਕੋਲੇ 10 ਕਿੱਲੇ ਜ਼ਮੀਨ ਸੀਗੀ, ਮੈਂ 5 ਕਿੱਲੇ ਕੀ ਦਿੱਤੀ, ਏ ਪਰਸਨ ਨੂੰ ਦੇਤੀ ਵੀ ਤੂੰ ਆਉਣੇ ਆ 5 ਸਾਲ ਵਾਸਤੇ, ਇਹਨੂੰ ਦੇਤੀ ਮੈਂ 10 ਸਾਲ ਵਾਸਤੇ ਤੂੰ ਆਉਣੇ ਆ, ਤਾਂ ਇਹਦੇ ਕਾਸ਼ਤਕਾਰ ਕਿੰਨੇ ਹੋ ਗਏ, 2 ਹੋ ਗਏ, ਠੀਕ ਹੈ। ਤਾਂ ਖਤੌਣੀ ਨੰਬਰ ਤੋਂ ਬਾਅਦ ਚੱਲਦਾ ਵੀ ਫਲਾਨੀ ਜ਼ਮੀਨ ਦੇ ਕਿੰਨੇ ਕਾਸ਼ਤਕਾਰ ਨੇ ਤੇ ਕਿੰਨੇ ਸਮੇਂ ਵਾਸਤੇ ਉਹਨਾਂ ਨੂੰ ਜ਼ਮੀਨ ਦਿੱਤੀ ਗਈ ਹੈ ਠੇਕੇ ਤੇ, ਰਾਈਟ ਹੈ। ਇਹ ਹੋ ਗਿਆ ਤੁਹਾਡਾ ਖਤੌਣੀ ਨੰਬਰ। ਚਲੋ ਇਹਦੇ ਵਿੱਚ ਇੰਨੇ ਜ਼ਿਆਦਾ ਡਿਟੇਲ 'ਚ ਜਾਣ ਦੀ ਜ਼ਰੂਰਤ ਨਹੀਂ ਹੈਗੀ, ਬਸ ਤੁਹਾਨੂੰ ਸਮਝਾਉਣ ਵਾਸਤੇ ਮੈਂ ਦੱਸਤਾ, ਰਾਈਟ ਹੈ ਜੀ। ਇਹ ਸਾਰਾ ਕੁਝ ਤੁਹਾਡੇ ਨੌਲੇਜ 'ਚ ਹੋਣਾ ਚਾਹੀਦਾ। ਜਮ੍ਹਾਂਬੰਦੀ ਤੋਂ ਅੱਗੇ ਆਪਾਂ ਚੱਲਦੇ ਹਾਂ, ਅੱਗੇ ਆ ਗਿਆ ਆਪਣਾ ਤਕਸੀਮ ਜਾਂ ਵੰਡ, ਠੀਕ ਹੈ, ਤਕਸੀਮ ਜਾਂ ਵੰਡ। ਹੁਣ ਨਾਮ ਤੇ ਕਲੀਅਰ ਹੈ, ਤਕਸੀਮ ਦਾ ਮਤਲਬ ਕੀ ਹੈ ਕਿ ਮੰਨ ਲਓ ਮੇਰੇ ਦਾਦਾ ਜੀ ਕੋਲ ਜ਼ਮੀਨ ਸੀਗੀ, ਅੱਗੇ ਮੇਰੇ ਫਾਦਰ ਸਾਹਿਬ ਹੋਣੇ 3 ਭਰਾ ਨੇ, ਤਾਂ ਤਿੰਨਾਂ ਦੇ ਵਿੱਚ ਜ਼ਮੀਨ ਵੰਡਣੀ ਹੈ, ਠੀਕ ਹੈ। ਤਾਂ ਜ਼ਮੀਨ ਵੰਡਣ ਨੂੰ ਕੀ ਕਹਿ ਜਾਂਦੇ ਆ, ਤਕਸੀਮ ਕਰਨਾ। ਹੁਣ ਮੰਨ ਲਓ ਮੇਰੇ ਦਾਦਾ ਜੀ ਆ, ਉਹਨਾਂ ਕੋਲੇ 10 ਕਿੱਲੇ ਜ਼ਮੀਨ ਹੈ, ਅੱਗੇ ਉਹਨਾਂ ਦੇ 3 ਪੁੱਤਰ ਨੇ ਜਾਂ 2 ਪੁੱਤਰ ਨੇ, ਤਾਂ ਦੋਵਾਂ ਨੂੰ ਵੰਡਣੀ ਆ, ਏ ਤੇ ਬੀ ਨੂੰ, ਤਾਂ 5-5 ਕਿੱਲੇ ਵੰਡਤੀ ਬਰਾਬਰ। ਤਾਂ ਇਸ ਚੀਜ਼ ਨੂੰ ਕੀ ਕਹਿ ਜਾਂਦੇ ਆ, ਤਕਸੀਮ ਕਰਨਾ। ਤਕਸੀਮ ਤਾਂ ਕਰਦੇ ਆ ਵੀ ਤਕਸੀਮ ਕਰਨ ਤੋਂ ਬਾਅਦ ਮੇਰੇ ਨਾਮ ਤੇ ਮਾਲਕੀ ਹੋ ਜੂਗੀ, ਤਾਂ ਫਿਰ ਮੈਂ ਆਪਦੇ ਆਪਦੇ ਹਿਸਾਬ ਨਾਲ ਕੀ ਕਰ ਸਕਦੇ ਆ, ਬੈਂਕ ਤੋਂ ਕਰਜ਼ਾ ਵੀ ਲੈ ਸਕਦੇ ਆ, ਜਾਂ ਨਹਿਰੀ ਪਾਣੀ ਹੁੰਦੀ ਆ ਆਪਣਾ, ਨਹਿਰ ਦਾ ਪਾਣੀ ਦੀ ਵਾਰੀ ਹੁੰਦੀ ਆ, ਉਹ ਵੀ ਵੱਖਰੀ ਕਰ ਸਕਦੇ ਆ, ਆਪਾਂ ਆਪਦਾ ਅਲੱਗ ਬਿਜਲੀ ਦਾ ਕਨੈਕਸ਼ਨ ਲੈ ਸਕਦੇ ਆ, ਮਤਲਬ ਕਿ ਸਾਰੀਆਂ ਮੁਸ਼ਕਲਾਂ ਕੀ ਹੋ ਜਾਂਦੀਆਂ, ਹੱਲ ਹੋ ਜਾਂਦੀਆਂ ਜਦੋਂ ਆਪਾਂ ਤਕਸੀਮ ਕਰਾ ਲੈਂਦੇ ਆ, ਹਨਾ। ਤਕਸੀਮ ਕਰਾਉਣਾ ਬਹੁਤ ਜ਼ਰੂਰੀ ਹੁੰਦੀ ਹੈ, ਰਾਈਟ ਹੈ ਜੀ। ਨੈਕਸਟ ਚੱਲਦੇ ਆਪਾਂ, ਇਹਨੂੰ ਕਹਿ ਦਿੰਦੇ ਡਿਵੀਜ਼ਨ ਆਫ ਲੈਂਡਸ ਵੀ ਕਹਿ ਦਿੰਦੇ ਆ। ਅੱਗੇ ਆ ਗਿਆ ਗਿਰਦਾਵਰੀ ਜਾਂ ਗਿਰਦੌਰੀ ਕਹਿ ਦਿੰਦੇ ਆ, ਬਹੁਤ ਇੰਪੋਰਟੈਂਟ ਚੀਜ਼ ਹੈ ਇਹ, ਠੀਕ ਹੈ। ਇਹਨੂੰ ਗਿਰਦਾਵਰੀ ਵੀ ਕਹਿ ਦਿੰਦੇ ਆ ਤੇ
ਗਰਦੌਰੀ ਵੀ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ। ਹੁਣ ਇਹਦਾ ਚੱਕਰ ਕੀ ਹੈ? ਹੁਣ ਤੁਸੀਂ ਕਹੋਗੇ ਸਰ ਇਹਦਾ ਕੀ ਚੱਕਰ ਹੈ, ਜਦੋਂ ਜਮ੍ਹਾਂਬੰਦੀ ਹੋ ਗਈ ਇਹਦਾ ਕੀ ਲੋੜ ਪੈ ਗਈ? ਹੁਣ ਤੁਸੀਂ ਸੁਣਿਆ ਹੋਊਗਾ ਵੀ ਬੈਂਕ ਤੋਂ ਲਿਮਿਟ ਮਿਲ ਜਾਂਦੀ ਹੈ ਆਪਾਂ ਨੂੰ ਜ਼ਮੀਨ ਦੀ। ਲਿਮਿਟ ਦਾ ਮਤਲਬ ਹੁੰਦਾ ਕਿ ਆਪਾਂ ਨੂੰ ਕੋਈ ਲੋਨ ਮਿਲ ਜਾਂਦਾ, ਮੰਨ ਲਓ 1 ਕਿੱਲੇ ਤੇ 2 ਲੱਖ ਦਾ ਲੋਨ ਮਿਲ ਜਾਂਦਾ ਆਪਾਂ ਨੂੰ। ਹੁਣ ਜ਼ਮੀਨ ਦੇ ਜਿਹੜਾ ਲੋਨ ਮਿਲਦਾ ਰਾਜੇ, ਉਹ ਸਿਰਫ ਉਪਜਾਊ ਜ਼ਮੀਨ ਤੇ ਜ਼ਿਆਦਾਤਰ ਮਿਲਦਾ ਹੈ ਵੀ ਜਿੱਥੇ ਫਸਲ ਹੁੰਦੀ ਹੈ। ਹੁਣ ਬੈਂਕ ਨੂੰ ਮੈਂ ਡਿਟੇਲ ਲਿਆ ਦੀ ਵੀ ਫਲਾਨੀ ਜਿਹੜੀ ਜ਼ਮੀਨ ਹੈਗੀ ਹੈ ਮੇਰੇ ਨਾਮ ਤੇ ਹੈ, ਹੋ ਸਕਦਾ ਉਹ ਜ਼ਮੀਨ ਮੰਜਰ ਹੋਵੇ ਉੱਥੇ, ਉਹਦਾ ਮਤਲਬ ਕਿ ਰੇਟ ਹੀ ਨਾ ਹੋਵੇ, ਕਿਉਂਕਿ ਜ਼ਮੀਨ ਦਾ ਰੇਟ ਤਾਂ ਹੁੰਦਾ ਜੇ ਉਹਦੇ ਵਿੱਚ ਕੋਈ ਫਸਲ ਹੁੰਦੀ ਹੈ। ਤਾਂ ਗਰਦਾਵਰੀ ਤੋਂ ਬੈਂਕ ਨੂੰ ਪਤਾ ਲੱਗ ਜਾਂਦਾ ਵੀ ਉੱਥੇ ਕਿੰਨੀ ਕੁ ਫਸਲ ਹੁੰਦੀ ਹੈ, ਕਿੰਨੀ ਵਾਰੀ ਫਸਲ ਹੁੰਦੀ ਹੈ, ਕਿਹੜੀ ਕਿਹੜੀ ਫਸਲ ਹੁੰਦੀ ਹੈ। ਠੀਕ ਹੈ, ਮੰਨ ਲਓ ਆਪਾਂ ਇੱਕ ਸਰਵੇ ਕਰਨਾ ਹੈ ਵੀ ਉਹਦੇ ਵਿੱਚ ਕਿੰਨੀ ਕਿੰਨੀ ਕਾਸ਼ਤ ਹੁੰਦੀ ਹੈ, ਤੇ ਇਹ ਸਾਲ 'ਚ 2 ਵਾਰੀ ਹੋਊਗੀ ਰਾਜੇ, ਕਿਉਂਕਿ ਤੁਹਾਨੂੰ ਪਤਾ ਹੀ ਹੈ 2 ਵਾਰੀ ਕੀ ਹੁੰਦਾ ਹੈ। 1 ਵਾਰ ਤਾਂ ਰੱਬੀ ਦੀ ਫਸਲ ਆਉਂਦੀ ਹੈ, 1 ਵਾਰੀ ਕੀ ਆਉਂਦੀ ਹੈ ਖਰੀਫ ਦੀ ਆਉਂਦੀ ਹੈ। ਤਾਂ ਠੀਕ ਹੈ, ਇਹਨਾਂ ਦੋਵਾਂ ਫਸਲਾਂ ਦੇ ਦੌਰਾਨ ਕੀ ਹੁੰਦੀ ਹੈ, ਗਰਦੌਰੀ ਹੁੰਦੀ ਹੈ। ਤਾਂ ਇੱਥੋਂ ਆਪਾਂ ਪਤਾ ਚੱਲਦਾ ਵੀ ਉਹਦੇ ਵਿੱਚ ਕਿੰਨੀ ਕੁ ਫਸਲ ਹੁੰਦੀ ਹੈ, ਕਿੰਨਾ ਕੁ ਝਾੜ ਵਗੈਰਾ ਹੁੰਦਾ। ਰਾਈਟ ਹੈ ਜੀ, ਮਤਲਬ ਤੁਹਾਨੂੰ ਝਾੜ ਦੇ ਵਿੱਚ ਤਾਂ ਨਹੀਂ ਜਾਂਦੇ ਆਪਾਂ, ਬਸ ਇੰਨਾ ਕਹਿ ਸਕਦੇ ਹਾਂ ਕਿ ਉਹ ਜ਼ਮੀਨ ਵਾਹੁਣ ਯੋਗ ਹੈ ਜਾਂ ਨਹੀਂ ਹੈਗੀ, ਉਪਜਾਊ ਹੈਗੀ ਕਿ ਨਹੀਂ ਹੈਗੀ ਗੀ। ਰਾਈਟ ਹੈ ਜੀ, ਇਹਨੂੰ ਕਹਿ ਦਿੰਦੇ ਆ ਗਰਦੌਰੀ ਜਾਂ ਗਰਦਾਵਰੀ। ਰਾਈਟ ਹੈ, ਇਹ ਸਾਰਾ ਕੁਝ ਤੁਹਾਡਾ ਭਾਈ ਇਹ ਹੈਗਾ। ਹੁਣ ਅੱਗੇ ਆ ਗਿਆ ਦਰੁਸਤੀ ਗਰਦਾਵਰੀ। ਹੁਣ ਦਰੁਸਤੀ ਗਰਦਾਵਰੀ ਦਾ ਕੀ ਚੱਕਰ ਹੈ ਵੀ ਤੁਹਾਨੂੰ ਪਤਾ ਪੰਜਾਬ ਦੇ ਲੜਾਈਆਂ ਬਹੁਤ ਹੁੰਦੀਆਂ, ਕਬਜ਼ੇ ਕਰ ਲੈਂਦੇ ਆ ਲੋਕ। ਮੰਨ ਲਓ ਮੈਂ ਅਮਰੀਕਾ ਸੀਗਾ, ਮੈਂ 10 ਸਾਲ ਵਾਸਤੇ ਜ਼ਮੀਨ ਦੇ ਕੇ ਗਿਆ ਸੀ ਆਪਣੀ ਠੇਕੇ ਤੇ, ਜਦੋਂ ਮੈਂ 91 ਸਾਲ ਵਾਪਸ ਆਇਆ ਅਮਰੀਕਾ ਤੋਂ, ਮੈਂ ਦੇਖਿਆ ਉਹ ਬੰਦਾ ਕਹਿੰਦਾ ਤੂੰ ਕੌਣ ਤੇ ਮੈਂ ਕੌਣ। ਉਹਨੇ ਕੀ ਕਰ ਲਿਆ, ਕਬਜ਼ਾ ਕਰ ਲਿਆ। ਤਾਂ ਕਬਜ਼ੇ ਦੇ ਦੌਰਾਨ ਕੀ ਹੁੰਦਾ ਭਾਈ, ਦਰੁਸਤੀ ਗਰਦਾਵਰੀ ਕਰਾਉਣੀ ਪੈਂਦੀ ਹੈ। ਫਿਰ ਪਟਵਾਰੀ ਕੀ ਵੇਖਦਾ ਬਈ ਇਹਦੇ ਵਿੱਚ ਝਗੜੇ ਵਾਲੀ ਗਰਦਾਵਰੀ ਹੁੰਦੀ ਹੈ, ਤੇ ਝਗੜੇ ਵਾਲੀ ਗਰਦਾਵਰੀ ਨੂੰ ਕੌਣ ਸੋਲਵ ਕਰਦਾ ਹੈ, ਤਹਿਸੀਲਦਾਰ ਸਾਹਿਬ। ਠੀਕ ਹੈ, ਤਾਂ ਤਹਿਸੀਲਦਾਰ ਕੋਲੇ ਮਾਮਲਾ ਜਾਂਦਾ, ਕੇਸ ਜਾਂਦਾ, ਭਾਈ ਆਹ ਚੱਕਰ ਪੈ ਗਿਆ। ਤਾਂ ਇੱਥੇ ਬਹੁਤ ਕੁਝ ਹੁੰਦਾ ਪੰਜਾਬ ਦੇ ਵਿੱਚ, ਲੋਕ ਇੱਕੋ ਜ਼ਮੀਨ 2-2 ਵਾਰੀ ਵੇਚ ਜਾਂਦੇ ਆ। ਠੀਕ ਹੈ, ਉਹ ਕੀ ਚੱਕਰ ਹੁੰਦਾ ਉਹ ਵੀ ਤੁਹਾਨੂੰ ਦੱਸ ਦੂੰਗਾ ਕਿਸੇ ਵੀਡੀਓ ਦੇ ਵਿੱਚ। ਠੀਕ ਹੈ, ਇੱਥੇ ਬੜਾ ਕੁਝ ਚੱਲਦਾ। ਤਾਂ ਇਹਨੂੰ ਕਹਿ ਦਿੰਦੇ ਆ ਦਰੁਸਤੀ ਗਰਦਾਵਰੀ। ਰਾਈਟ ਹੈ ਜੀ। ਅੱਛਾ, ਅੱਗੇ ਤਾਂ ਸੌਖਾ ਹੀ ਹੈ, ਚਲੋ ਠੇਕਾ, ਜਿਹਨੂੰ ਚੁਕੌਤਾ ਵੀ ਕਹਿ ਦਿੰਦੇ ਆ, ਠੇਕਾ ਦੇਣਾ ਜਿਹਨੂੰ ਆਪਾਂ ਲੀਜ਼ ਕਹਿ ਸਕਦੇ ਹਾਂ ਕਿ ਮੈਂ ਜ਼ਮੀਨ 5 ਸਾਲ ਵਾਸਤੇ ਕਿਸੇ ਨੂੰ ਮੋਹਨ ਤੇ ਦੇਤੀ, ਜਿਵੇਂ ਤੁਹਾਨੂੰ ਮੈਂ ਐਗਜ਼ਾਮਪਲ ਦੱਸੀ ਆ ਵੀ ਮੈਂ ਅਮਰੀਕਾ ਰਹਿਣਾ, ਮੈਂ 10 ਸਾਲ ਵਾਸਤੇ ਕਿਸੇ ਨੂੰ ਦੇਤੀ, ਉਹਨੂੰ ਕਹਿ ਦਿੰਦੇ ਆ ਠੇਕੇ ਤੇ ਜ਼ਮੀਨ ਦੇ ਦੇਣੀ। ਇੱਕ ਹੁੰਦੀ ਆ ਗਹਿਣੇ ਦੇਣੀ, ਗਹਿਣੇ ਹੁੰਦੀ ਆ ਮੰਨ ਲਓ ਮੈਨੂੰ ਪੈਸਿਆਂ ਦੀ ਲੋੜ ਹੈ, ਮੈਂ ਆਪਣੀ ਜ਼ਮੀਨ ਦਾ ਕੁਝ ਟੁਕੜਾ ਦੇਤਾ, ਮੰਨ ਲਓ ਮੈਂ ਉਸ ਜਿਹੜੀ ਮਿੱਥੀ ਹੋਈ ਟਾਈਮ, ਮੰਨ ਲਓ ਮੈਂ 2 ਸਾਲ ਵਾਸਤੇ ਗਹਿਣੇ ਦਿੱਤੀ ਹੈ, 2 ਸਾਲ ਬਾਅਦ ਮੰਨ ਲਓ ਮੈਂ ਉਹਨਾਂ ਪੈਸਾ ਨਾ ਚੁਕਾ ਪਾਇਆ, ਤਾਂ ਮੇਰੀ ਜ਼ਮੀਨ ਦੀ ਮਾਲਕੀ ਕਿਹਦੇ ਕੋਲ ਚਲੀ ਜਾਊਗੀ, ਜਿਹਨੂੰ ਮੈਂ ਗਹਿਣੇ ਦਿੱਤੀ ਆ ਉਹ ਤੇ ਕਬਜ਼ਾ ਕਰ ਲਊਗਾ। ਰਾਈਟ ਹੈ ਜੀ, ਇਹਨੂੰ ਕਹਿ ਦਿੰਦੇ ਆ ਠੇਕਾ, ਗਹਿਣੇ ਕਰਨਾ। ਇਹ ਤਾਂ ਸੀਗਾ ਦੇਖੋ ਸਾਰਾ ਕੁਝ, ਤੇ ਲਾਸਟ ਦੇ ਵਿੱਚ ਹੁੰਦਾ ਖਰਾਬਾ। ਹੁਣ ਤੁਸੀਂ ਕਹੋਗੇ ਸਰ ਬੜਾ ਅਜੀਬ ਜਿਹਾ ਨਾਮ ਹੈ, ਖਰਾਬਾ ਹੁੰਦਾ ਮੰਨ ਲਓ ਕਿ ਕੁਦਰਤੀ ਆਫਤ ਆ ਗਈ, ਜਿਵੇਂ ਪਿੱਛੇ ਜੇ ਹੁਣ ਤੁਸੀਂ ਰਾਜਸਥਾਨ ਦੇ ਵਿੱਚ ਸੁਣਿਆ ਸੀ ਟਿੱਡੀ ਦਲ ਦਾ ਹਮਲਾ ਹੋ ਗਿਆ, ਕਾਫੀ ਫਸਲ ਖਰਾਬ ਕੀਤੀ ਟਿੱਡੀ ਦਲ ਨੇ, ਪੰਜਾਬ ਦੇ ਵਿੱਚ ਵੀ ਥੋੜੀ ਬਹੁਤੀ ਕੀਤੀ, ਹਰਿਆਣੇ 'ਚ ਵੀ ਕੀਤੀ, ਜਾਂ ਕੋਈ ਬਹੁਤ ਬਾਰਿਸ਼ ਆ ਗਈ ਜਾਂ ਸੋਕਾ ਪੈ ਗਿਆ ਜਾਂ ਫਸਲ ਖਰਾਬ ਹੋ ਗਈ, ਤਾਂ ਉਹਦਾ ਮੁਆਵਜ਼ਾ ਮਿਲਦਾ। ਮੁਆਵਜ਼ਾ ਮਤਲਬ ਕਿ ਆਪਣੀ ਗਵਰਨਮੈਂਟ ਵੱਲੋਂ ਪੈਸੇ ਮਿਲਦੇ ਆ, ਉਹ ਪੈਸੇ ਇਦਾਂ ਨਹੀਂ ਮਿਲਦੇ ਗੇ, ਪਹਿਲਾਂ ਸਰਵੇ ਹੋਊਗਾ, ਉਹ ਸਰਵੇ ਮਤਲਬ ਕਿ ਅਲੱਗ ਅਲੱਗ ਡਿਪਾਰਟਮੈਂਟ ਦੇ ਸਰਵੇ ਕਰਨ ਨੂੰ ਕੀ ਕਹਿ ਦਿੰਦੇ ਆ, ਖਰਾਬਾ। ਠੀਕ ਹੈ, ਤਾਂ ਖਰਾਬੇ ਦੇ ਦੌਰਾਨ ਕੀ ਕੀਤੀ ਜਾਂਦੀ ਆ, ਔਸਤ ਕੱਢੀ ਜਾਂਦੀ ਹੈ ਵੀ ਉੱਥੇ ਕਿੰਨੀ ਕੁ ਫਸਲ ਹੁੰਦੀ ਹੈ, ਉਸ ਹਿਸਾਬ ਨਾਲ ਉਹਨੂੰ ਮੁਆਵਜ਼ਾ ਦਿੱਤਾ ਜਾਂਦਾ ਕਿਸਾਨਾਂ ਨੂੰ। ਰਾਈਟ ਹੈ ਜੀ, ਇਹਨੂੰ ਕਹਿ ਦਿੰਦੇ ਆ ਖਰਾਬਾ। ਚਲੋ ਹੁਣ ਆਪਾਂ ਕੁਝ ਚੀਜ਼ਾਂ ਪੜ੍ਹਦੇ ਹਾਂ ਜਿਹੜੀਆਂ ਐਗਜ਼ਾਮ ਪੁਆਇੰਟ ਆਫ ਵਿਊ ਤੋਂ ਵੀ ਕਾਫੀ ਇੰਪੋਰਟੈਂਟ ਨੇ। ਅੱਜ ਕੱਲ੍ਹ ਕੀ ਹੋ ਗਿਆ ਰਾਜੇ, ਸਾਰਾ ਕੁਝ ਕੰਪਿਊਟਰੀਕਰਨ ਹੋ ਗਿਆ, ਹਨਾ, ਕੰਪਿਊਟਰਾਈਜੇਸ਼ਨ ਹੋ ਗਈ ਸਾਰਾ ਕੁਝ, ਵੀ ਅੱਜ ਕੱਲ੍ਹ ਆਪਾਂ ਨੂੰ ਆਨਲਾਈਨ ਆਪਾਂ ਦੇਖੋ ਆਹ ਵੈਬਸਾਈਟ ਹੈਗੀ ਹੈ, ਜੇ ਤੁਹਾਡੇ ਕੋਲ ਜ਼ਮੀਨ ਵਗੈਰਾ ਹੈਗੀ ਤੁਸੀਂ ਉੱਥੇ ਖਸਰਾ ਨੰਬਰ ਪਾ ਕੇ ਆਪਣੀ ਡਿਟੇਲ ਕੱਢ ਸਕਦੇ ਹੋ, ਆਪਣਾ ਜਮ੍ਹਾਂਬੰਦੀ ਹੋ ਗਿਆ, ਇੰਤਕਾਲ ਦਾ ਰਿਕਾਰਡ ਵੀ ਲੈ ਸਕਦੇ ਹਾਂ ਆਪਾਂ। ਚਲੋ ਉਹ ਬਾਅਦ ਦੀ ਗੱਲ ਹੈ। ਹੁਣ ਆਪਾਂ ਦੇਖਦੇ ਹਾਂ ਵੀ ਜ਼ਮੀਨ ਨੂੰ ਮਾਪਣ ਦੇ ਜਿਹੜੇ ਹੈਗੇ ਆ ਯੂਨਿਟ ਕਿਹੜੇ ਕਿਹੜੇ ਆ, ਤਾਂ ਇਹਦੇ ਵਿੱਚ ਕਾਫੀ ਸਾਰੇ ਯੂਨਿਟ ਨੇ, ਆਪਾਂ ਜਿਹੜੇ ਐਗਜ਼ਾਮ ਵਾਸਤੇ ਪੜ੍ਹਨ ਨੇ ਪਹਿਲਾਂ ਉਹ ਦੇਖਾਂਗੇ। ਵੈਸੇ ਸਭ ਨੂੰ ਪਤਾ ਹੀ ਹੋਊਗਾ ਸਭ ਤੋਂ ਛੋਟਾ ਹੈਗਾ 1 ਫੁੱਟ, ਮਤਲਬ ਕਿ ਫੁੱਟ ਦੀ ਗੱਲ ਕਰਦੇ ਹਾਂ, 1 ਫੁੱਟ ਕੀ ਹੁੰਦਾ, 12 ਇੰਚ ਦੇ ਬਰਾਬਰ ਹੁੰਦਾ, ਇਹ ਯਾਦ ਰੱਖਣਾ। ਜਿਹੜਾ ਸਭ ਤੋਂ ਛੋਟਾ ਹੁੰਦਾ ਹੈ 1 ਫੁੱਟ ਹੁੰਦਾ, ਫੁੱਟ ਦੇ ਵਿੱਚ ਕਿੰਨੇ ਇੰਚ ਹੁੰਦੇ ਆ, 12 ਇੰਚ ਹੁੰਦੇ ਆ, ਤੇ ਜੇ ਆਪਾਂ 3 ਫੁੱਟ ਕਰ ਲਈਏ ਇਕੱਠੇ, ਤਾਂ 3 ਫੁੱਟ ਤੋਂ ਕੀ ਬਣ ਜਾਂਦਾ ਆਪਣਾ, 1 ਗਜ਼ ਬਣ ਜਾਂਦਾ। ਗਜ਼ ਨੂੰ ਆਪਾਂ ਯਾਰਡ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ, ਤੇ ਪੰਜਾਬੀ 'ਚ ਕਹਿ ਦਿੰਦੇ ਆ ਗਜ਼। 1 ਗਜ਼ ਦੇ ਵਿੱਚ ਕੀ ਹੁੰਦੇ ਆ, 3 ਫੁੱਟ ਹੁੰਦੇ ਆ। ਹੁਣ ਗਜ਼ ਤੋਂ ਅੱਗੇ ਆ ਜਾਓ ਫਰਲਾਂਗ, ਤਾਂ ਫਰਲਾਂਗ ਦੇ ਵਿੱਚ ਕੀ ਹੁੰਦੇ ਆ ਰਾਜੇ, 220 ਗਜ਼ ਹੁੰਦੇ ਆ। 1 ਫਰਲਾਂਗ ਦੇ ਵਿੱਚ ਕਿੰਨੇ ਹੁੰਦੇ ਆ, 220 ਗਜ਼ ਹੁੰਦੇ ਆ। ਠੀਕ ਹੈ, ਤਾਂ ਫਰਲਾਂਗ ਦੇ ਵਿੱਚ 220 ਯਾਰਡ ਹੋ ਗਏ। ਹੁਣ ਅਗਰ ਆਪਾਂ ਗੱਲ ਕਰੀਏ ਮੀਲ, ਜਿਹੜੇ ਇਹ ਮੀਲ ਹੋ ਗਿਆ, ਜਿਵੇਂ ਅੱਜ ਕੱਲ੍ਹ ਤਾਂ ਕਿਲੋਮੀਟਰ ਚੱਲ ਪਏ,
पहले आप माइल कह देंगे सी भी 1 माइल 2 माइल फॉरन भी चलते हैं तो बेसिकली अंग्रेजों तो आए हुए सारे सिस्टम है इस करके थोड़े जे वो वर्ड अपन सुनने मिलेंगे। तो 1 मील के पुराने बजुर्ग भी कहते किलोमीटर नहीं कहते सी 2 मील जाना 1 मील जाना इदा ही कहते सी। हुण 1 मील के राजे 8 फरलांगा होंदिया तो गज बना लो एक फरलांग 220 होंगे 220 8 नाल करांगे तो 1760 आऊगा ठीक है। तो 1 मील के किन्ने हो गए राजे 1760 गज हो गए ज 8 फरलांगा हो गई। इस तो बाद एक करम होगी करम बारे थोड़ा मैं दस्या ही है किन्ने होंगे 5.5 फुट एक करम के किन्ने होंगे 5.5 फुट होंगे है ठीक है। चलो इन्ना ज्यादा डिटेल जान जरूरत नहीं हैगी गी। इस तो बाद अगर कहता एक स्केयर करम की गल करिए वर्ग करम की गल करिए किन्ने होंगे 1 सरसाई होंगी है तो 1 मरले के किनिया सरसाइया होंगे 9 सरसाइया होंगे राइट है। ये सारी चीजा अपन की है याद रखनी पैनिया है जहां अपन थोड़ा जा रट्टा मारना पैना जो आप समझ सकते इस चीज को थोड़ा जा एक दो बार पढ़ा क्लीयर हो जाएगी। हूँ बेसिकली मेनली हो पूछा जाता जो मेन पूछा जाता राजे एक कनाल जो पंजाब के राजे एकड़ है जिन्होंने आप एक किला कह दें की होंगे ने 8 कनाल होंगे किनिया होंगे 8 कनाल बेसिकली साडा एरिया हो गया फिरोजपुर बठिंडा फाजिलका इधर कनालों के चलता है पटियाले के नेड़े थोड़े बहुत बिस्वे चलते हैं। तो एक कनाल हो गया राजे किन्ने मरले होंगे 20 मरले होंगे है तो पंजाब दे विच 3 चीजा चलदियां मरला कनाल ते किला बस ये 3 यूनिट चलते हैं। इस तो बाद मुरब्बा आ जाता है मतलब कि यह 4-3-4 यूनिट चलते हैं। एक कनाल दे विच की हुंदा राजे 20 मरले होंगे है ठीक है। तो एक किले दे विच कितनियां कनाल होंगे 8 कनाल होंगे जो बिस्वे की गल करांगे तो 96 बिस्वे हो जाएंगे राइट है जी। तो एक मुरब्बा थोड़ा मैं दस के हटिया है एक मुरब्बा कह लो मुस्तील कह लो कितने होंगे 25 एकड़ होंगे है। तो एक हैक्टेयर की गल करिए 2.5 एकड़ होगा 2.5 किले हो गए ठीक है। ये सारी चीजा की है यूनिट ने अपने मापन दे की लैंड ठीक है। मेरे हिसाब न तो कोई इन्ना डिटेल च नहीं पूछा जाऊगा क्योंकि ये चीजा बाद वाली ने अपने जॉब प्रोफाइल वाली तो स्टूडेंट की डिमांड से चलो आप उस डिमांड के हिसाब से करवाता तुम्हें याद की रखना है कनाला याद रख लियो एक किला याद रख लियो मुरब्बा याद रख लियो जो फिर जो मैं करवाया फुट हो गया फरलांग हो गया मील हो गया इन जरूर याद रखियो। आई होप थानू सारा बहुत वधिया समझ आया होगा जे सब कुछ बहुत वधिया समझ आया तो राजे वीडियो नू लाइक शेयर करना ना भुलना तो जेडे बच्चे नवे ने चैनल सबसक्राइब कर सकते हैं। धन्यवाद मिलते हैं एक नवी वीडियो तद तक वास्ते धन्यवाद सरबत का भला बाबा मेहर करे।